320 रुपये दसना पे ते वो भी कट्टे दा उस दा दसना पे जेड़ा ग्रोथ करे जेड़ा वधे और फुले जे लोकल कट्टे जे तक मेरी गारंटी ते कट्टा लेना ना साफ सुथरा फिर 320 नाल ते 150 दे दरमियान ते 200 थल्ले ते 150 दरमियान कट्टा लगे। अच्छा कट्टा वधे ना फुले ना फायदा ना देवे ते मेरे कोल आके वो पैसे ले सके। बिल्कुल सही गल है जी। स्वाद ए चीज दा ना। हां जी जदो मैं कट्टा ही नहीं पेट वाला देना। हां जी ठीक है ਜਿਹੜਾ ਕੱਟਾ ਜਾ ਕੇ ਗਰੋਥ ਹੀ ਨਹੀਂ ਕਰਨਾ ਵਧਣਾ ਨਹੀਂ ਐ ਫੁੱਲਣਾ ਨਹੀਂ ਮੈਂ ਦੇਣਾ ਨਹੀਂ ਮੈਨੂੰ ਮੁੜ ਕਿਉਂ ਉਹਦੇ ਇਹਨਾਂ ਦੇ ਰੱਬ ਦਾ ਵੀ ਗੁਨਾਹਗਾਰ ਤੇ ਉਹਦਾ ਵੀ ਗੁਨਾਹਗਾਰ ਉਹਨੇ ਜੇ ਇੰਨੀ ਰਕਮ ਭਰ ਕੇ ਹਾਂਜੀ ਜਾ ਕੇ ਫਾਇਦੇ ਵਾਸਤੇ ਜਾਣੇ ਨੁਕਸਾਨ ਵਾਸਤੇ ਤੇ ਨਹੀਂ ਜਾਣੇ ਉਹਨੇ। ਬਿਲਕੁਲ ਸਹੀ ਗੱਲ। ਬਿਸਮਿਲ੍ਲਾ ਰਹਿਮਾਨ ਰਹੀਮ ਅਸਲਾਮ ਅਲੈਕੁਮ ਦੋਸਤੋ ਮੈਂ ਹੂੰ ਆਪਕਾ ਮੇਜ਼ਬਾਨ ਮੁਸੱਈਬ ਖਾਨ ਬਲੋਚ ਔਰ ਆਪ ਦੇਖ ਰਹੇ ਹਮਾਰਾ ਚੈਨਲ ਹਾਓ ਟੂ ਸਟਾਰਟ ਬਿਜ਼ਨਸ। ਤੋ ਦੋਸਤੋ ਆਜ ਹਮ ਆਪਕੇ ਲੀਏ ਮਾਸ਼ਾ ਅੱਲਾ ਖੂਬਸੂਰਤ ਕੱਟੇ ਗਰੋਥ ਵਾਲੇ ਕੱਟੇ ਲੈ ਕਰ ਹਾਜ਼ਰ ਹੋਏ ਹੈ। तो ये कट्टो और कटियों का मेला लगा हुआ है भाई मोहम्मद शहजाद साहब के पास। तो माशाल्लाह तकरीबन 50 से 70 के दरमियान इनके पास कट्टे मौजूद है। तो जो भाई ख़रीदना चाहते हैं नंबर ऊपर स्क्रीन पे आ रहा है, इनसे डायरेक्ट रब्ता करके आप ख़रीद सकते हैं। तो ये लाट के हिसाब से भी देंगे और वज़न के हिसाब से भी देंगे। तो चलते हैं भाई के पास। उससे पहले जो भाई चैनल पर नया है चैनल को सब्सक्राइब करना, 7 घंटे के निशान को दबा दें ताकि जब भी हमारी नई से नई वीडियो आए उसका नोटिफिकेशन आप तक वहाँ नहीं पहुँच सके। अगर किसी भाई को कोई भी मसला हो मरमा चाहिए तो रब्ता कर सकता है। अस्सलाम वालेकुम। वालेकुम सलाम भाई जान, की हाल है? तबीयत से ठीक है? शहजाद भाई सब तो पहला आपका नाम दस दो और एड्रेस भी अच्छे तरीके समझा दो। जी जिला शेखपुरा फरोज। अच्छा कहड़ी कहड़ी साइड तो आई है जी? जी अगर लाहौर लुआओ तो 60-70 किलोमीटर है। हाँ जी जे फैसलाबाद लुआओ तो 60-70 किलोमीटर। फैसलाबाद 60-70 किलोमीटर है जी। जे ननकाणा साहब लुआओ हाँ जी तो 18-20 किलोमीटर। अच्छा 18-20 किलोमीटर है जी। अच्छा अच्छा माशा नंबर की मेरे भरा का 0300। हाँ जी 80-88। हाँ जी 400। अच्छा माशाल्लाह जी। अज अपने माशाल्लाह डेरे ते टोटल किन्ने जानवर मौजूद खड़े ने? 55-60 होने ने। 55-60 होने ने। पहले सवाल का जवाब तुसी ए देना है कि दोस्तों ने काफ़ी शिकवे हैं आखिर वजह की बन गई जिंदी वजह तो तुसी महीना पूरा गायब रहे जी? एक तो माल कोई नहीं सी। अच्छा सीधी जड़ी गल है? नहीं नहीं सही गल गल सही करनी जी। माल कोई नहीं सी, माल थोड़ा सी इस करके मैं नहीं सी वीडियो बनाऊंगा। अच्छा क्योंकि माल जेड़ा मंडियों लेंदा सी वो उठे सेल हो जाता। अच्छा अच्छा कि मेनू तोल के बेचण दा शौक नहीं है। अच्छा यार मेनू तोल के ज्यादा को मजदूरी हो जाने गल ते रिजक ना। रिजक ना बिल्कुल। अगर जे उठे विक जावे तो वो इंजे जे सोना है ना, किराया ना खर्चा ना कोई डर ना खतरा ना कोई परेशानी ना पट्ठे दी ना दत्ते दी। हां जी इस करके माल कट्ठा नहीं होया। उठे भी तलक वास्ते वाले यार तू उठे भी जाने इतने जाने मैं फिर आके चलो यार इतने लाए दे। हाँ सही गल है। ਐ ਬਸ ਮਸਲਾ ਥੋੜਾ ਜਿਹਾ ਬਣਿਆ ਤੇ ਇਹ ਵੀ ਹੁਣ 2-3 ਮੰਡੀਆਂ ਇਕੱਠੀਆਂ ਕੀ ਐ ਕੀਤੀਆਂ ਨੇ ਤੇ ਐਵੇਂ ਨਾ 8-8-10-10 ਦਾਣੇ ਜਿਹੜੇ ਨੇ ਇਕੱਠੇ ਕਰਕੇ ਤੇ 50-60 ਜਾਨਵਰ ਕੀਤੇ ਨੇ ਤਾਂ ਕਵਰ ਨੇ ਕੀਤੇ ਜੇ। ਅੱਛਾ ਭਾਈ ਜਾਨ ਟੋਟਲ ਆਪਣੇ ਕੋਲ ਇਸ ਟਾਈਮ ਕੱਟੇ ਕਿੰਨੇ ਨੇ ਕੱਟੀਆਂ ਕਿੰਨੀਆਂ ਨੇ? ਕੱਟੇ ਸਰ ਜੀ ਮੇਰੇ ਕੋਲ ਹੋਣੇ ਨੇ ਤਕਰੀਬਨ 50-150 ਹੋਣੇ। ਬਾਕੀ ਕੱਟੀਆਂ ਨੇ? ਬਾਕੀ ਕੱਟੀਆਂ। ਕਿੰਨੇ ਵਜ਼ਨ ਤੋਂ ਲੈ ਕੇ ਕਿੰਨੇ ਵਜ਼ਨ ਦਾ ਕੱਟੇ ਨੇ? ਕੱਟੇ ਭਾਈ ਜਾਨ 120 ਤੋਂ ਲੈ ਕੇ 130-140-150 ਇਸ ਵਾਸਤੇ ਡੰਗਰ ਹੀ ਇੰਨਾ ਕੋ ਮਹਿੰਗਾ ਹੈ ਤੇ ਬਾਕੀ ਮੈਂ ਡੰਗਰ ਉਂਝ ਤਾਂ ਨਹੀਂ ਲਿਆਉਂਦਾ ਕਿ ਯਾਰ ਪੇਟ ਵਾਲਾ ਜਿਹੜਾ ਡੰਗਰ ਹੋਵੇ ਕਿ ਜਾ ਕੇ ਵਧੇ ਨਾ। ਹਾਂਜੀ ਮੈਂ ਕੱਟਾ ਲਿਆਉਣਾ ਦਾ ਲੰਗੋਟੇ ਵਾਲਾ। ਅੱਛਾ ਸਾਫ ਸੁਥਰਾ ਪੇਟ ਵਾਲਾ ਜਾਨਵਰ ਲੈ ਲਿਆ। ਤੁਹਾਡਾ ਮਸ਼ਵਰਾ ਕੀ ਹੈ? ਤੁਸੀਂ ਚਾਹੁੰਦੇ ਜੇ 150 ਕੇਜੀ ਵਾਲਾ ਜਾਨਵਰ ਦੋਸਤ ਪਾਵਣ ਲੰਗੋਟੇ ਵਾਲਾ ਚੰਗਾ ਸੋਹਣਾ ਪਾਵਣ ਜਾਂ 120 200 ਤੋਂ ਥੱਲੇ? ਹਾਂਜੀ 150 ਦੇ ਦਰਮਿਆਨ ਕੱਟਾ ਹੋਣਾ ਚਾਹੀਦਾ ਹੈ। ਯਾਨੀ ਕਿ ਕੋਈ ਵੀ ਪੌਂਦਾ 100 ਉੱਤੇ ਚੱਲਦਾ 100 ਉੱਤੇ ਤੇ ਪਾਵੇ ਯਾਨੀ ਕਿ ਥੱਲੇ ਆ ਜਦੀ ਗਰੋਥ ਨਹੀਂ ਕਰਦਾ ਉਹ ਜਲਦੀ ਗਰੋਥ ਨਹੀਂ ਕਰਦਾ ਉਹਦੀ ਮੇਰੀ ਕੋਈ ਗਾਰੰਟੀ ਨਹੀਂ। ਅੱਛਾ ਸ਼ਹਿਜ਼ਾਦ ਭਾਈ ਤੁਸੀਂ ਹੁਣ ਵਜ਼ਨ ਦੇ ਹਿਸਾਬ ਤੋਂ ਕੀ ਦਿਓਗੇ ਤੇ ਲਾੜ ਦੇ ਹਿਸਾਬ ਤੋਂ ਕੱਟੇ ਕੀ ਹਿਸਾਬ ਤੋਂ ਦਿਓਗੇ ਜਾਂ ਫਿਰ ਲਾੜ ਦਾ ਤੁਸੀਂ ਇੱਥੇ ਆਏ ਮੁੱਕੋਗੇ? ਨਹੀਂ
मेरे को आ जाता है ना कोई 20 कट्टे कटदा है या 30 कटदा है या 10 कटदा है जी, वो खड़ा खलोता भी सौदा करांगा इंशाल्लाह। अच्छा अच्छा ठीक है। अगर जे मेरे को तोल के कट्टे ले जाना चाहता है हां जी, फिर 300 रुपए 300 ते 20 रुपए यानी के पहुंच 300 ते 20 रुपए ਤੁਸੀਂ ਪਹੁੰਚ ਜਾਓਗੇ। ਇਹ ਵੇਖੋ ਨਾ ਅੱਜ ਕਿੰਨੇ ਕਿਲੋਮੀਟਰ ਤੱਕ ਜਿਹੜੀ ਗੱਲ ਹੈ ਖੁੱਲ ਕੇ ਹੋ ਜਾਵੇ ਚੰਗ 400 ਕਿਲੋਮੀਟਰ ਯਾਨੀ ਕਿ ਪੂਰਾ ਪੰਜਾਬ ਹੋਮ ਡਿਲੀਵਰੀ ਫ੍ਰੀ ਪੱਕੀ ਗੱਲ ਹੈ ਇਨਸ਼ਾਅੱਲਾ। ਫਿਰਿਆ ਜੇ ਨਾ ਨਹੀਂ ਫਿਰਦੇ ਭਾਈ, ਕਿਉਂਕਿ ਜ਼ਬਾਨ ਬੜੀ ਚੀਜ਼ ਹੁੰਦੀ ਹੈ। 15 ਜਾਨਵਰਾਂ ਦੀ ਨਾ ਜੀ 15 ਜਾਨਵਰ। ਅੱਛਾ 15 ਜਾਨਵਰਾਂ ਦੀ ਤੁਹਾਡੀ ਡਿਲੀਵਰੀ ਫ੍ਰੀ ਹੈ ਪੂਰਾ ਪੰਜਾਬ ਜੀ ਇਨਸ਼ਾਅੱਲਾ। ਅੱਛਾ ਬਿਲਕੁਲ ਸਹੀ ਹੋ ਗਿਆ ਜੀ। ਹੁਣ ਤੁਸੀਂ ਸਾਨੂੰ ਆਪਣੇ ਇੱਕ ਆਈਡੀਆ ਵੀ ਦੇਣਾ ਕਿ ਦੋਸਤ ਜ਼ਰਾਤ ਇਹ ਵੀ ਪੁੱਛਦੇ ਨੇ ਕਿ ਭਾਈ ਇੰਨੇ ਵਜ਼ਨ ਵਾਲਾ ਕੱਟਾ ਆ ਇੰਨੇ ਵਜ਼ਨ ਵਾਲਾ ਕੱਟਾ ਇਹ ਕਿੰਨੇ ਤੱਕ ਰੇਂਜ ਤੱਕ ਹੋ ਜਾਂਦਾ ਹੈ ਜੀ? ਬਿਲਕੁਲ ਪੁੱਛ ਸਕਦੇ ਤੇ ਤਾਂ ਕਿ ਮੇਰੇ ਵੀਵਰ ਨੂੰ ਤੱਕ ਇਹ ਗੱਲ ਪਹੁੰਚੇ। ਇੱਕ ਸਾਈਡ ਤੋਂ ਸ਼ੁਰੂ ਹੋਈਏ, ਆ ਜਾਓ ਆ ਸਾਈਡ ਤੋਂ ਕੱਟੇ ਕੱਟੇ ਇੱਧਰ ਮਾਸ਼ਾਅੱਲਾ ਖੜੇ ਨੇ ਜੀ, ਇੱਧਰ ਚੈੱਕ ਕਰੋ ਮਾਸ਼ਾਅੱਲਾ ਵੱਡੇ ਸਾਈਡ ਚਲੋ ਜਿੱਧਰ ਤੁਸੀਂ ਨੇੜੇ ਚੰਦੇ ਲਓ ਜੀ ਇੱਥੋਂ ਸ਼ੁਰੂ ਕਰ ਲਓ ਮਾਸ਼ਾਅੱਲਾ ਜਿਵੇਂ ਇਹ ਕੱਟਾ ਹੈ ਜੀ ਇਹ ਕੱਟਾ ਹੈ ਹਾਂਜੀ। ਇਹ ਕਿੰਨੇ ਕੇਜੀ ਕੇ ਹੋ ਜਾਏਗਾ? ਇਹ ਹੋਣਾ ਮੇਰੇ ਹਿਸਾਬ ਨਾਲ ਤਕਰੀਬਨ 100 110। अच्छा अच्छा 320 रुपये किलो जी, लो जी उंज वजन मोटे ना तुसी ए होवेगा साहब मेरा इंजी होवेगा कि इत्थे तुसी जानवर चुन के कढ लैंदे जे चुन के मर्जी ना कढ लैंदे ना वखरे बन के उंदा सौदा कर। हां जी पूरी लार तुसी रेट दे सकदे जी? ए नहीं इन्ने नहीं दे सकदे। ਵੇਖੋ ਨਾ ਕਿ ਜਦੋਂ ਅਗਰ ਇਕੱਠੇ ਇਕੱਠੇ ਖੜੇ ਨੇ ਨਾ ਜੀ ਜੀ, ਫਿਰ ਇੰਜ ਕੇ ਹੌਲੇ ਪਾਰੇ ਆ ਕੱਢਦੇ ਨੇ ਕਿ ਯਾਰ ਇਹ ਮਾੜੇ ਨਹੀਂ ਲੈਣੇ ਕਿਉਂਕਿ ਹੌਲਾ ਪਾਰਾ ਵਧਣ। ਬਿਲਕੁਲ ਇਸ ਕਰਕੇ ਜੇ ਫਿਰ ਇਕੱਠੇ ਲੈਂਦਾ ਨਾ ਸਾਰੇ ਇਕੱਠੇ। ਹਾਂਜੀ ਹਾਲ ਦੀ ਕੱਢੀ ਜਿਹੜੇ ਮੇਰੇ ਕੋਲ ਪੱਟੇ ਖੜੇ ਨੇ 55,000 ਦੇ ਹਿਸਾਬ ਨਾਲ ਕੱਟੇ ਮੈਂ 45 ਨੇ 50 ਨੇ ਸਾਰੇ ਦੇ ਦਿੱਤੇ 55,000 ਸਾਹਿਬ ਤੇ 55,000 ਸਾਹਿਬ ਤੇ ਪੂਰੀ ਲਾਟ ਜੀ। ਅਗਰ ਕੋਈ ਦੋਸਤ ਰਾਤ ਰਹਿਣਾ ਚਾਹੁੰਦਾ ਮੇਨਾ ਵਜ਼ਨ ਕਿੰਨਾ ਗੋਸ਼ਤ ਹੋਵੇਗਾ? ਤਕਰੀਬਨ 3 ਮਣ ਵੀ ਹੋਵੇਗਾ, 1.5 ਮਣ ਵੀ ਹੋਵੇਗਾ, 1.5 ਮਣ ਤੋਂ ਲੈ ਕੇ 70 ਕਿਲੋ 2 ਮਣ ਤੇ ਕਰ ਵਜ਼ਨ ਦੇ ਮੁਤਾਬਕ ਵਿੱਚ ਕੱਟੇ ਖੜੇ। ਅੱਛਾ ਜੀ ਇਹਦੇ ਚ ਪਹੁੰਚ ਵੀ ਤੁਹਾਡੀ ਹੋਏਗੀ 55,000 ਚ? ਜੀ 55,000 ਚ ਪਹੁੰਚ ਵੀ ਹੋਵੇਗਾ, ਵਿੱਚ ਕੱਟੇ ਉਹ ਵੀ ਖੜੇ ਨੇ ਕਿ ਜਿਨ੍ਹਾਂ ਵਿੱਚ 90-90 ਕਿਲੋ ਗੋਸ਼ਤ ਵੀ। ਅੱਛਾ ਅੱਛਾ 2 ਮਣ ਤੇ 10 ਕਿਲੋ ਜੀ ਸਰ ਹੋਵੇਗਾ ਨਾ ਜਿਵੇਂ ਆ ਕੱਟਾ ਜੀ ਮਾਸ਼ਾਅੱਲਾ। ਅੱਛਾ ਉਹ ਸੁਗਲਾ ਕੱਟਾ ਜੀ ਮਾਸ਼ਾਅੱਲਾ, ਸੋਹਣਾ ਕੱਟਾ ਵੀ ਹੈ। ਆ ਚੈੱਕ ਕਰੋ ਵਜ਼ਨ ਦਾ ਇੱਕ ਆਈਡੀਆ ਤੁਹਾਨੂੰ ਲੈ ਕੇ ਦਿੰਦਾ ਪਿਆ। ਆਈਡੀਆ ਪੈ ਜਾਣ 140 ਤੇ 45 ਦੇ ਦਰਮਿਆਨ। ਲਓ ਜੀ ਚੈੱਕ ਕਰੋ 140 ਤੇ 45 ਦੇ ਦਰਮਿਆਨ ਕੱਟਾ ਜੀ। ਆ ਅਗਲਾ ਚੈੱਕ ਕਰੋ ਜੀ, ਇਹ ਅੱਗੇ 150 ਆ ਗਿਆ। ਅੱਛਾ ਇਹ ਵੀ ਅੱਗੇ 150 ਯਾਨੀ ਕਿ ਇਹ ਕੱਟੇ ਜਿਹੜੇ ਲਾਟ ਚ ਖੜੇ ਨੇ ਨਾ ਇਹ 150 ਕੇਜੀ ਵਾਲੇ ਨੇ? ਇਹ 150 ਕੇਜੀ। ਲਓ ਜੀ ਇਹ 150 ਕੇਜੀ ਵਾਲੇ ਕੱਟੇ ਨੇ ਜੀ ਜਿਹੜੇ ਆ ਤੁਹਾਨੂੰ ਮੈਂ ਵਿਖਾ ਰਿਹਾ ਕਿ ਦੋਸਤਾਂ ਸ਼ਿਕਵੇ ਆਉਂਦੇ ਨੇ 150 ਕੇਜੀ ਦੇ ਮਰਾਦ 3.5 ਮਣ। ਇੰਜ ਗੱਲ ਹੈ ਜੀ? ਜ਼ਿੰਦਾ 160 ਕਿਲੋ ਹੋਵੇ ਤੇ 4 ਮਣ, 4 ਮਣ ਹੁੰਦਾ ਜੀ ਬਿਲਕੁਲ ਠੀਕ ਹੈ। ਇਹ ਵਿੱਚ ਮਿਕਸ ਖੜੇ ਨੇ 140 130 150 ਦੇ ਦਰਮਿਆਨ, ਪੌਣੇ 4 ਮਣ ਪੌਣੇ 4 ਮਣ ਤੱਕ ਹੈ ਜੀ। ਜੀ ਸਰ ਲਓ ਜੀ ਇਹ ਚੈੱਕ ਕਰ ਸਕਦੇ ਮਾਸ਼ਾਅੱਲਾ, ਇਹ ਤਾਂ ਹੋ ਗਏ ਕੱਟੇ ਇਸ ਸਾਈਡ ਦੇ ਜੀ ਬਿਲਕੁਲ। ਹੁਣ ਇਸ ਸਾਈਡ ਤੇ ਆ ਜਾਓ ਜੀ ਭਾਈ ਜਾਨ, ਨਾਲ ਆ ਵੀ ਵੇਖ ਲਓ ਆਹਾ ਮਾਲ ਖਾ ਲਓ, ਟਿੱਕੀਆਂ ਮਖਾਈਆਂ ਨਾ ਭਰਾਵਾਂ ਨੂੰ ਮੇਰੀ ਫੈਮਿਲੀ ਨਾਲ ਟਿੱਕੀ, ਮੇਰੀ ਫੈਮਿਲੀ ਵੀ ਵੇਖੇ ਨਾ ਜੀ ਬਿਲਕੁਲ। ਅੱਛਾ ਜੀ ਮਾਸ਼ਾਅੱਲਾ ਆ ਕੱਟਾ ਤੁਹਾਨੂੰ ਬੜਾ ਪਿਆਰ ਕਰਦਾ ਹੈ? ਇਹ ਕੱਟਾ ਵੈਸੇ ਇਹਦੇ ਨਾਲ ਮੈਂ ਵੀ ਪਿਆਰ ਕਰਨਾ ਵਾ ਹਾਂ, ਤੇ ਉਹ ਮੇਰੇ ਨਾਲ ਕਰਦਾ ਹੈ। ਅੱਛਾ ਪਿਆਰ ਬੜਾ ਹੈ ਮਾਸ਼ਾਅੱਲਾ। ਇਹਦਾ ਵਜ਼ਨ ਕਿੰਨਾ ਹੈ? ਇਹ ਤਕਰੀਬਨ ਮੇਰੇ ਹਿਸਾਬ ਨਾਲ 190-80-90 ਹੋਣਾ। 4.5 ਮਣ ਹੈਗਾ ਯਾਨੀ ਕਿ ਮਾਸ਼ਾਅੱਲਾ ਜੀ। ਆਹ ਚੈੱਕ ਕਰੋ ਜੀ ਇਹ ਕਿੰਨਾ ਹੈ? ਅੱਗੇ ਆ ਗਿਆ 135-140। ਤੁਹਾਡੇ ਕੱਟਿਆਂ ਦੀ ਗਰੰਟੀ ਵੀ ਹੈਗੀ ਨਾ? 8 ਦਿਨ ਤੱਕ ਤੇ 10 ਦਿਨ ਤੱਕ? 10 ਦਿਨ ਦੀ ਗਰੰਟੀ, 8 ਦਿਨ ਦੀ। ਅੱਛਾ 10 ਦਿਨ ਦੀ? 10 ਦਿਨ ਕੋਈ ਐਬ ਨੂੰ ਲੂਲਾ ਲੰਗੜਾ ਕੋ ਬਿਮਾਰ ਜੀ ਵਜ਼ਨ ਘਟ ਜਾਂਦਾ ਹੈ ਮੇਰੀ ਗਰੰਟੀ। ਵਜ਼ਨ ਤਾਂ ਘਟਣਾ ਹੀ ਘਟਣਾ ਹੈ, ਕੋਈ ਨਹੀਂ ਕਿ ਜਾਂਦੇ ਜਾ ਕੇ ਵਜ਼ਨ ਕਰੋ। 4-5 ਕਿਲੋ ਦਾ ਕੋਈ ਵੀ ਤੋਲ ਕੇ ਜਾਨਵਰ ਲੈਂਦਾ ਹੈ ਨਾ, ਹਾਂਜੀ 4-5 ਕਿਲੋ ਦਾ ਫਰਕ ਜਾ ਕੇ ਪੈਣੇ ਪੈਣਾ, ਚਾਹੇ ਮੰਡੀ ਚ ਲਵੋ ਚਾਹੇ ਜਿੱਦੋਂ ਮਰਜ਼ੀ ਪੈਣੇ ਪੈਣਾ। ਜਾਨਵਰ ਲੈਂਦਾ ਹੈ ਨਾ ਮੰਡੀਆਂ, ਹਾਂਜੀ ਉੱਥੇ ਵਜ਼ਨ ਕਰ ਲਵੇ, ਘਰ ਜਾ ਕੇ ਵਜ਼ਨ ਕਰੇ 4-5 ਕਿਲੋ ਵਜ਼ਨ ਕਰਦਾ, ਇਹ ਗਾਰੰਟੀ ਹੈ। ਜਿੰਦਾ ਜਾਨਵਰ ਹੈ ਆਖਰ ਉਹ ਕਰੇ ਨਫੋਸੀ ਵੀ ਕਰਨੀ। ਹਾਂ ਬਿਲਕੁਲ ਕਰਨੀ ਠੀਕ ਹੈ, ਉਹ ਰਾਹ ਵਿੱਚ ਥੱਲੇ ਜਾਣਾ ਬਿਲਕੁਲ, ਜਾਂਦਿਆਂ ਚੜ੍ਹਦਿਆਂ ਫੋਸੀ ਵੀ ਥੱਲੇ ਹੋਣੀ, ਹਾਂਜੀ ਵਜ਼ਨ ਜ਼ਿੰਦਾ ਘਟ ਜਾਂਦਾ। ਬਿਲਕੁਲ ਸਹੀ ਗੱਲ, ਇਹ ਆਖਦੇ ਨਾ ਕਿ ਯਾਰ ਮੇਰਾ ਵਜ਼ਨ ਨਹੀਂ ਘਟਦਾ, ਹਾਂਜੀ ਵਜ਼ਨ ਘਟਦਾ ਕਿਉਂ ਨਹੀਂ ਘਟਦਾ? ਇਸ ਕੰਡੇ ਤੋਂ ਵਜ਼ਨ ਕੀਤਾ ਹੈ 5 ਕਿਲੋਮੀਟਰ ਜਾ ਕੇ ਵਜ਼ਨ ਕਰਾਵੇ 20-30 ਕਿਲੋ ਦਾ ਫਰਕ ਗੱਡੀ ਮਗਰੋਂ ਪੈ ਜਾਏ, ਗੱਡੀ ਮਗਰੋਂ ਪੈ ਜਾਏਗਾ। ਅੱਛਾ ਕੰਪਿਊਟਰ ਵੱਡੇ ਕੰਡੇ ਦਾ। ਅੱਛਾ ਇਹ ਤਾਂ ਹੁਣ ਕੱਟਿਆਂ ਦੀਆਂ ਗੱਲਾਂ ਆਪਾਂ ਕਰ ਲਈਆਂ ਨੇ, ਹੁਣ ਆ ਜਾਂਦੇ ਕੱਟੀਆਂ ਦੀ। ਕੱਟੀਆਂ ਦਾ ਤੁਸੀਂ ਰੇਟ ਕੀ ਦਿਓਗੇ? ਜਿਹੜੀ ਸੋਹਣੀਆਂ ਆਉਣਗੀਆਂ, ਜਿਹੜੀ ਥੋੜੀ ਨਾਰਮਲ ਸੋਹਣੀਆਂ ਆਉਣਗੀਆਂ, ਜਿਹੜੀ ਥੋੜੀ ਹੋਰ ਘੱਟ ਸੋਹਣੀਆਂ ਆਉਣਗੀਆਂ,
ਕੱਟੀ ਦਾ ਰੇਟ ਜੇ ਅਗਰ ਕੋਈ ਸੋਹਣੀ ਕੱਟੀ ਲੈਂਦਾ ਨਾ ਸੋਹਣੀ ਸੁਨੱਖੀ ਹਾਂਜੀ ਕਹਿੰਦਾ ਕਿ ਮੈਂ ਇੱਕ ਮੱਝ ਦਾ ਬੱਚਾ ਲੈਣਾ ਹਾਂਜੀ ਕਬੂਤਰੀ ਲੈਣੀ ਹੈ ਹਾਂ ਠੀਕ ਹੈ ਉਹ 350 ਰੁਪਏ ਕਿਲੋ ਦੇਵਾਂਗੇ 15 ਕੱਟੀਆਂ ਦੀ ਪਹੁੰਚ ਹੋਵੇਗੀ 15 ਕੱਟੀਆਂ ਦੀ ਪਹੁੰਚ ਹੋਵੇਗੀ ਅੱਛਾ ਮਾਸ਼ਾਅੱਲਾ ਜੀ ਜੇ ਅਗਰ ਕੋਈ ਨਾਰਮਲ ਰੇਂਜ ਲੈਂਦਾ ਜਿਵੇਂ ਆਮ ਰੂਟੀਨ ਦੇ ਮੁਤਾਬਕ 340 10 ਰੁਪਏ ਦਾ ਫਰਕ ਪੈ ਸਕਦਾ 10 ਰੁਪਏ ਦਾ ਫਰਕ ਪੈਦਾ ਅਗਰ ਇਹ ਵੀ ਮੈਂ ਤੁਹਾਨੂੰ ਦੱਸ ਦੇਵਾਂ ਕੱਟਿਆਂ ਲਵੇ 320 ਹੈ ਨਾ ਹਾਂਜੀ ਇਹ ਅੱਜ ਦਾ ਰੇਟ ਹੈ ਕੱਲ ਨੂੰ ਵੱਧ ਵੀ ਸਕਦਾ ਘੱਟ ਵੀ ਸਕਦਾ ਅੱਜ ਦਾ ਰੇਟ ਹੈ ਕੱਟਿਆਂ ਦਾ ਬਾਕੀ ਜੇ ਅਗਰ ਆਉਂਦਾ ਨਾ ਕਿ ਯਾਰ ਜਿਵੇਂ ਕੱਟੇ ਦਿੰਦੇ ਨੇ ਮੇਰੇ ਕੋਲ ਤਾਂ ਦਿਪਦੇ ਨਹੀਂ ਕੱਟੇ ਹੈ ਕੋਈ ਆਉਂਦਾ ਕੱਟੇ ਯਾਰ ਸਾਨੂੰ ਛੋਟੇ ਚਾਹੀਦੇ ਨੇ 100 110 ਜਿਵੇਂ ਲੋਕ ਕਰਦੇ ਨੇ 10 ਵਿੱਚ ਚੰਗੇ ਨੇ 10 ਵਿੱਚ ਮਾੜੇ ਨੇ ਹਾਂਜੀ ਉਹ ਅਸੀਂ 5 ਰੁਪਏ 10 ਰੁਪਏ ਘੱਟ ਵੀ ਕਰ ਸਕਦੇ ਅੱਛਾ ਠੀਕ ਹੈ ਜੇ ਅਗਰ ਸਾਫ ਸੁਥਰਾ ਜਾਨਵਰ ਲੈਣਾ ਲੰਗੋਟੇ ਵਾਲਾ ਲੈਣਾ ਉਹ 320 ਰੁਪਏ ਮਿਲਣਾ ਪਹੁੰਚ ਉਹ ਵੀ ਅੱਜ ਦੀ ਡੇਟ 'ਚ ਅੱਜ ਦੀ ਡੇਟ 'ਚ ਕੱਲ੍ਹ ਦੀ ਡੇਟ 'ਚ ਰੇਟ ਘੱਟ ਜਾਵੇ ਜਾਂ ਵੱਧ ਜਾਵੇ ਕੁਝ ਕਹਿ ਨਹੀਂ ਸਕਦਾ ਅੱਛਾ ਠੀਕ ਹੈ ਕੱਟੀਆਂ ਦਾ ਆ ਗਿਆ 350 ਰੁਪਏ 15 ਹੁਣ ਇਹ ਕੱਟੀ ਮਿਸਾਲ ਜਿਵੇਂ ਹੈ ਜੀ ਕਿਹੜੀ ਜੂ ਦੀ ਹੈ ਨੀਲੀ ਰਾਵੀ ਨੀਲੀ ਰਾਵੀ ਨੀਲੀ ਰਾਵੀ ਦੀ ਕੱਟੀ ਦੀ ਚੈੱਕ ਕਰੋ ਜੀ ਮਾਸ਼ਾਅੱਲਾ ਇਹਦਾ ਵਜ਼ਨ ਕਿੰਨਾ ਜੀ ਇਹਦਾ ਵਜ਼ਨ ਹੋਣਾ ਕੋਈ 5 ਸਾਢੇ 5 ਵਾਲਾ 5 ਸਾਢੇ 5 ਛੁਆਰੇ ਬਾਈ ਪੀੜੀ ਦੇ ਪਾਵੇ ਨੇ ਤੇਰੇ ਵਾਕਈ ਮਾਸ਼ਾਅੱਲਾ ਬੜੇ ਜੰਪ ਦਾ ਮਲ ਸਿਆ ਜੀ ਬੜਾ ਤਜਰਬਾ ਹੈ ਬਾਈ ਤੇਰੀ ਜੁੜੀਆਂ ਦਾ ਮਾਸ਼ਾਅੱਲਾ ਜੀ ਚੈੱਕ ਕਰੋ ਜੀ ਮਾਲ ਹੋ ਤੋ ਐਸਾ ਮਾਸ਼ਾਅੱਲਾ ਸੋਹਣਾ ਮਾਲ ਸਜ਼ਾਦ ਬਾਈ ਮਾਸ਼ਾਅੱਲਾ ਕੱਲਾ ਹੋਵੇਗਾ ਭਾਈ ਜਨ ਐਬ ਨਹੀਂ ਹੋਵੇਗਾ ਅੱਛਾ ਕਟੀਆਂ ਜਿਹੜੇ ਕੋਈ ਬੰਦਾ ਲੈਣਾ ਚਾਹੁੰਦਾ ਅੱਖੇ ਮੀਟ ਕੇ ਲਵੇ ਕੋਈ ਰਸੌਲੀ ਕੋਈ ਮਰੋੜੀ ਹਾਂ ਖਾਣ 5 ਨਹੀਂ ਆਉਂਦੇ 6 ਨਹੀਂ ਆਉਂਦੇ 4 ਆਉਂਦੇ 4 ਆਉਂਦੇ ਜੀ ਇਨਸ਼ਾਅੱਲਾ ਪੱਕੀ ਗੱਲ ਹੈ ਇਨਸ਼ਾਅੱਲਾ ਲਓ ਜੀ ਚੈੱਕ ਕਰੋ ਜੀ ਇਹਦੀ ਥਾਣ ਚੈੱਕ ਕਰੋ ਆਹ ਵੇਖੋ ਮਾਸ਼ਾਅੱਲਾ ਆਹ ਜੰਪ ਹੋ ਜੀ ਵੇਖ ਹਾਂ ਮੀਣੀ ਮਾਸ਼ਾਅੱਲਾ ਜੀ ਹੈ ਦੋਵੇਂ ਹਾਂ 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 ਇਹ ਟਨ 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 ਦੀ ਆਵਾਜ਼ ਆ ਰਹੀ ਲਓ ਜੀ ਸਾਨੂੰ ਹੀ ਨਾਲ ਮਿਲ ਗਈਆਂ ਨੇ ਤੇ ਆ ਚੈੱਕ ਕਰ ਲਓ ਜੀ ਅਸੀਂ ਤਾਂ ਵੀ ਕਰਨੇ ਵੀਡੀਓ ਦਾ ਮਾਸ਼ਾਅੱਲਾ ਤਸੱਲੀ ਕਰੋ ਜੀ ਠੀਕ ਹੈ ਸਰ ਸਾਡੇ ਨਾਲ ਚੈੱਕ ਕਰੋ ਮਾਲ ਜਾਂ ਵੇਟ ਕਰੋ 2 ਮਿੰਟ ਚੈੱਕ ਕਰੋ ਜੀ ਮਾਸ਼ਾਅੱਲਾ ਪੂਰਾ ਪੰਜਾਬ ਡਿਲੀਵਰੀ ਫ੍ਰੀ ਹੈ ਜੀ 15 ਜਾਨਵਰਾਂ ਦੇ 350 ਰੁਪਏ ਸੋਹਣਾ ਜਾਨਵਰ ਹੋਵੇਗਾ ਜਿਹੜਾ 5 ਲੱਖ ਤੱਕ ਜੋਟੀ ਜਾਏਗੀ ਇਨਸ਼ਾਅੱਲਾ ਤੇ ਵਾਕਈ ਹੋਏਗੀ ਆਲਾ ਕੁਆਲਿਟੀ ਵਾਲੀ ਹੋਏਗੀ ਨਸਲੀ ਹੋਏਗੀ ਜਾਂ ਲੋਕਲ ਬਰੀਡ ਹੋਏਗੀ ਨਸਲੀ ਦਾ ਮੁੱਲ ਦੱਸਣਾ ਪਿਆ ਬੇਨਸਲੀ ਦਾ ਮੈਂ ਰੇਟ ਨਹੀਂ ਦੱਸਦਾ ਅੱਛਾ ਯਾਨੀ ਕਿ ਮੇਰੇ ਵੀਵਰ ਦੇ ਕੱਟੇ ਦਾ 320 ਰੁਪਏ ਦੱਸਣਾ ਪਿਆ ਤੇ ਉਹ ਵੀ ਕੱਟੇ ਦਾ ਉਸ ਦਾ ਦੱਸਣਾ ਪਿਆ ਜਿਹੜਾ ਗਰੋਥ ਕਰੇ ਜਿਹੜਾ ਵਧੇ ਔਰ ਫੁੱਲੇ ਜਿਹੜਾ ਲੋਕਲ ਕੱਟੇ ਮਿਸਾਲ ਆਮ ਰੂਟੀਨ ਦੇ ਮੁਤਾਬਕ ਉਹਦਾ ਕੀ ਰੇਟ ਹੋਏਗਾ ਜਿਹੜੇ ਲੋਕ ਆਮ ਕਹਿੰਦੇ ਨੇ ਕਿ ਸਾਨੂੰ ਕੱਟਾ ਦਿਓ ਅਸਰ ਭਾਈ ਜਾਨ ਉਹ ਕੱਟੇ ਵਧਦੇ ਨਹੀਂ ਐਨ ਫੁੱਲਦੇ ਨਹੀਂ ਆ ਗਰੋਥ ਨਹੀਂ ਕਰਦੇ ਆ ਹਾਂਜੀ ਉਹ ਦੱਸ ਦਿਓ ਤੁਸੀਂ ਕੋਈ ਗੱਲ ਨਹੀਂ ਠੀਕ ਹੈ ਨਾ ਜੇ ਤੱਕ ਮੇਰੀ ਗਰੰਟੀ ਤੇ ਕੱਟਾ ਲੈਣਾ ਨਾ ਸਾਫ ਸੁਥਰਾ ਫਿਰ 320 ਨਾਲ ਤੇ 150 ਦੇ ਦਰਮਿਆਨ ਤੇ 200 ਦੇ ਥੱਲੇ ਤੇ 150 ਦਰਮਿਆਨ ਕੱਟਾ ਲਵੇ ਅੱਛਾ ਕੱਟਾ ਵਧੇ ਨਾ ਫੁੱਲੇ ਨਾ ਫਾਇਦਾ ਨਾ ਦੇਵੇ ਤੇ ਮੇਰੇ ਕੋਲ ਆ ਕੇ ਉਹ ਪੈਸੇ ਲੈ ਸਕਦਾ ਬਿਲਕੁਲ ਸਹੀ ਗੱਲ ਹੈ ਜੀ ਸਵਾਦ ਇਹ ਚੀਜ਼ ਦਾ ਨਾ ਹਾਂਜੀ ਜਦੋਂ ਮੈਂ ਕੱਟਾ ਹੀ ਨਹੀਂ ਪੇਟ ਵਾਲਾ ਦੇਣਾ ਹਾਂਜੀ ਠੀਕ ਹੈ ਜਿਹੜਾ ਕੱਟਾ ਜਾ ਕੇ ਗਰੋਥ ਹੀ ਨਹੀਂ ਕਰਨਾ ਵਧਣਾ ਨਹੀਂ ਐ ਫੁੱਲਣਾ ਨਹੀਂ ਮੈਂ ਦੇਣਾ ਨਹੀਂ ਮੈਨੂੰ ਮੁੜ ਕਿਉਂ ਉਹਦਾ ਇਹਨਾਂ ਦਾ ਰੱਬ ਦਾ ਵੀ ਗੁਨਾਹਗਾਰ ਤੇ ਉਹਦਾ ਵੀ ਗੁਨਾਹਗਾਰ ਉਹਨੇ ਜੇ ਇੰਨੀ ਰਕਮ ਭਰ ਕੇ ਹਾਂਜੀ ਜਾ ਕੇ ਫਾਇਦੇ ਵਾਸਤੇ ਜਾਣੇ ਨੁਕਸਾਨ ਵਾਸਤੇ ਤੇ ਨਹੀਂ ਜਾਣੇ ਉਹਨੇ ਬਿਲਕੁਲ ਸਹੀ ਗੱਲ ਪੰਜਾਬ ਅੱਛਾ ਕੱਟਿਆਂ ਦੀ ਵੀ ਡਿਲੀਵਰੀ ਪੂਰਾ ਪੰਜਾਬ ਪੂਰਾ ਪੰਜਾਬ ਤੇ ਕੱਟੀ ਦੀ ਅੱਛਾ ਠੀਕ ਹੋ ਗਿਆ ਜੀ ਗਰੰਟੀ ਵਾਲਾ ਕੱਟਾ ਹੋਵੇ ਤਾਂ ਗਰੰਟੀ ਵਾਲਾ ਕੱਟੀ ਅੱਜ ਦਾ ਰੇਟ ਹੈ ਕੱਲ ਨੂੰ ਘੱਟ ਵੀ ਸਕਦਾ ਹੈ ਹਾਂਜੀ ਵੱਧ ਵੀ ਸਕਦਾ ਹੈ ਅੱਜ ਦਾ ਰੇਟ ਭਾਈ ਜੀ ਜੋ ਇਸ ਟਾਈਮ ਰੂਟੀਨ ਦੇ ਮੁਤਾਬਕ ਚੱਲ ਰਿਹਾ ਅੱਛਾ ਅੱਛਾ ਠੀਕ ਹੈ ਐਡਵਾਂਸ ਕਿੰਨਾ ਹੋਵੇਗਾ ਸ਼ੀ ਡੰਗਰ ਦਾ 1000 ਰੁਪਇਆ ਬਿਆਨਾ ਹੋਵੇਗਾ ਹਾਂਜੀ ਤੇ 3 ਦਿਨ ਦਾ ਟਾਈਮ ਹੋਵੇਗਾ ਇਨਸ਼ਾਅੱਲਾ ਕੋਸਟ ਮੇਰੀ 3 ਦਿਨ ਦੀ ਬਾਕੀ 2 ਦਿਨ ਵੱਧ ਵੀ ਲੱਗ ਸਕਦੇ ਜੀ ਠੀਕ ਹੈ ਸਰ ਬਹੁਤ ਮਿਹਰਬਾਨੀ ਅਗਰ ਆਪਕੋ ਹਮਾਰੀ ਵੀਡੀਓ ਅੱਛੀ ਲਗੇ ਤੋ ਲਾਈਕ ਕਰ ਦੇ ਸ਼ੇਅਰ ਕਰ ਦੇ ਔਰ ਸਾਥ ਸਾਥ ਮੈਂ ਹਮੇਸ਼ਾ ਕੀ ਤਰ੍ਹਾਂ ਨਾਰਾ ਲਗਾਤਾ ਹੂੰ ਪਾਕਿਸਤਾਨ ਜ਼ਿੰਦਾਬਾਦ।